संस्थावां नूं इक समान मौका देण दी अपनी वचनबद्धता दोबारा दोहराई है। उन्होंने स्पष्ट किया कि राज विच विवाद भरी फिल्म पद्मावती की स्क्रीनिंग नहीं रोकी जाएगी। नैशनल मीट के उद्घाटनी मौके से अपने भाषण दौरान मुख्यमंत्री ने पद्मावती फिल्म बनाने वालों नूं दित्तियां जा रही धमकियां नूं रद्द करते हैं, उन्होंने गलत दसिया और कहा कि धमकियां देने वाले खिलाफ सख्त कार्रवाई करनी चाहिए है। सो इट्स बीन अ प्लेजर टू कम दिस मॉर्निंग। आई एम सॉरी आई हैव टू रश ऑफ नाउ बिकॉज इट्स अ फर्स्ट टाइम इट्स हैपनिंग इन इंडिया टू हैव अ लिटरेरी फेस्ट। वी हैव देम इन जयपुर, यू हैव देम इन कसौली, यू हैव देम ऑल ओवर द प्लेस, दिल्ली एंड अदर प्लेसेस, बट टू हैव वन ऑन मिलिट्री हिस्ट्री ओनली, एंड आई डिडंट डू इट बिकॉज इट्स माई इंटरेस्ट एंड माई सब्जेक्ट, but I did it because it was the governor, our governor of Punjab, who was very keen on it happening. I in fact suggested to him, I said, sir, why don't we make it a historical fest so that all history comes? And he said, no, हमें सिर्फ फौज का करना है, आर्मी का करना है, सब अपने देश में जो भी लड़ाई हुई है उनके सब के बारे में हमने बोलना है। So I said, fine, let's make it a military history fest. And I must tell you that we have drawn people from all over the country. Our festival sessions are full, there's a lot of enthusiasm, and I think we have set the ball rolling for the future, and you will see next year it will be even more successful than it has been this year. So I'm just going, the session going, but certainly next time, because this finishes today, next time you come and visit it, and it, we've learned from it. We've had trouble understanding, there's been chaos all over the country on the Padmavati case. Rani Padmini of Chittor, that is being discussed today also. So it's not only today's history or today's conflicts, but also conflicts of the past. And these are things that make it very interesting, and hopefully will help in resolving lots of controversies that have arisen in the past years, and things will go, there will be major change in the thinking of the people. We don't want trouble. And I think this very business of trying to threaten people was absolutely wrong. I mean, threatening somebody for making a film and telling the actor we'll cut your head off, or we'll just spend 5 crores and we'll pay somebody to cut your head off. I do not know why the government of the time didn't act or government of that state. They should have immediately locked up these people. You can't talk like this. It's a free country, it's a free business to go ahead. Yes, it's the responsibility of producers to ensure that history is kept in its true perspective. But alongside that, it does not give the right to anyone to start demanding these sort of things. I can tell you, even though I did write and say that I hope that this picture that's coming out is coming out in the historical perspective, but I never said that we would not allow it to be shown in Punjab. Anything can be shown in Punjab, unless it hurts the religious sentiments of people. Then we have to take a look. But other than that, historical perspectives can be maintained. Everyone can have a different view, but not a view which totally changes everything. And that is why I have to make that statement. But we hope that that picture will come in the true perspective and see it. And I say that because times have changed. पंजाब के कई जिलों में पशु चोरी करने वाले उत्तर प्रदेश प्रांत नाल संबंधित गिरोह के 6 सरगर्म मैंबरों को संगरूर पुलिस ने गिरफ्तार किया है, जबकि इस गिरोह के 4 मैंबर हनेरे का फायदा चुके फरार होने में कामयाब हो गए। गिरफ्तार किए गए कथित दोषियों को हथियार, नशीलियां दवाइया, जिंदा कारतूस, चोरी की गड्डी और स्मैक वर्गा समान बरामद होया। पुलिस ने इस गिरोह को बारीकी नाल जांच पड़ताल करनी शुरू कर दी है, क्योंकि पुलिस को इस गिरोह तो काफी खुलासे होने की उम्मीद है। रात सू इस संबंधी सफलता मिली है, जिस दे सानू एक इतलाह मिली कि एक ग्रोह जिहड़ा हैगा अज रात नू इत्थे मज्जा चोरी करन दे संबंध च अज इलाके च घूम रहा। तो पलासौर पिंड दे ड्रेन दे पुल दे उपर असी नाका लगा के उत्थे एक i10 कार ते एक टैंपू टाटा 460 ट्रक जिहड़ा हैगा वो रोकन कामयाब हुए, जिस चों 4 बंदे तो फट गए, 2 बंदे मौके तो रात दे हनेरे दे जिहड़े हैगे भज गए। जब इन्हों की तलाशी ली गई, इन्हों के कोलों 305 ग्राम जी है स्मैक, एक कटी हुई 12 बोर की बंदूक जी कट्टा टाइप, तो कुछ होर समान जो मिले। ज़्यादातर बंदे जोड़े सके मुजफ्फरनगर तो आते रात को पंजाब
ਜਿਹੜਾ ਹੈਗਾ ਕੋਈ ਨਾ ਕੋਈ ਉੱਧਰੋਂ ਸਮਾਨ ਲਿਆਉਂਦੇ ਸੀ ਇੱਥੇ ਉਤਾਰਦੇ ਆਉਂਦੇ ਸੀਗੇ, ਨਾਲ ਹੀ ਇਹ ਜਿਹੜਾ ਨਸ਼ੀਲਾ ਸਮਾਨ ਹੈ ਉਹ ਲਿਆ ਕੇ ਇੱਥੇ ਪਿੰਡਾਂ ਦੇ ਵਿੱਚ ਕੁਛ ਉਹ ਵੀ ਸਪਲਾਈ ਕਰਦੇ ਸੀਗੇ। ਵਾਪਸ ਜਾਣ ਲੱਗੇ ਜਿਹੜੇ ਹੈਗੇ ਪਿੰਡਾਂ ਦੇ ਵਿੱਚੋਂ, ਅਲੱਗ ਅਲੱਗ ਪਿੰਡਾਂ ਵਿੱਚੋਂ ਮੱਝਾਂ ਚੋਰੀ ਕਰਕੇ ਦੁੱਧ ਦੇਣ ਵਾਲੇ ਦੁਧਾਰੂ ਮੱਝਾਂ ਨੂੰ ਇਹ ਨਾਲ ਲੈ ਜਾਂਦੇ ਸੀ। ਇਹਨਾਂ ਨੂੰ ਇਹ ਮੁਜ਼ੱਫਰਨਗਰ ਦੇ ਏਰੀਏ 'ਚ ਜਾ ਕੇ ਉੱਥੇ ਮੰਡੀਆਂ ਦੇ ਵਿੱਚ ਵੇਚ ਦਿੰਦੇ ਸੀਗੇ। ਇਹ ਟੋਟਲ ਅਸੀਂ ਦੋ ਮੁਕੱਦਮੇ ਦਰਜ ਕੀਤੇ ਹੈ ਸਦਰ ਧੂਰੀ ਦੇ ਵਿੱਚ ਅਤੇ ਸਦਰ ਸੰਗਰੂਰ ਦੇ ਵਿੱਚ ਮੁਕੱਦਮੇ ਦਰਜ ਕੀਤੇ ਹੈ, ਜਿਨ੍ਹਾਂ 'ਚ ਟੋਟਲ 6 ਬੰਦੇ ਜਿਹੜੇ ਹੈਗੇ ਨੇ ਸਾਡੇ ਅਸੀਂ ਅਰੈਸਟ ਕਰ ਲਏ ਅਤੇ 4 ਬੰਦੇ ਰਾਤ ਨੂੰ ਜਿਹੜਾ ਹੈਗਾ ਹਨੇਰੇ 'ਚ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਨੇ। ਫਿਲਹਾਲ ਜਿਹੜੀ ਹੈਗੀ ਕੋਈ ਮੱਝਾਂ ਦੀ ਕੋਈ ਬਰਾਮਦਗੀ ਨਹੀਂ ਹੋ ਸਕੀ ਹੈ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਜਿਹੜਾ ਅੱਗੇ ਕਿੱਥੇ ਕਿੱਥੇ ਇਹਨਾਂ ਨੇ ਮੱਝਾਂ ਵੇਚੀਆਂ ਨੇ ਅਸੀਂ ਉਹ ਜਿਹੜਾ ਹੈਗਾ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਜਿਹੜਾ ਮੈਂ ਸਵੇਰੇ ਪਤਾ ਕਰਾਇਆ ਆਪਣੇ ਜ਼ਿਲ੍ਹੇ ਦੇ ਵਿੱਚ 2016-17 ਦੇ ਵਿੱਚ 21 ਮੁਕੱਦਮੇ ਮੱਝਾਂ ਚੋਰੀ ਦੇ ਦਰਜ ਹੋਏ ਨੇ ਅਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਪਤਾ ਕਰਾਇਆ ਉਹਨਾਂ ਦੇ ਵੀ 13-14 ਮੁਕੱਦਮੇ ਜਿਹੜੇ ਹੈਗੇ ਨੇ ਉਹਨਾਂ ਦੇ ਦਰਜ ਹੋਏ ਹੋਏ ਨੇ। ਇਹਨਾਂ ਦੇ ਖਿਲਾਫ ਕਾਫੀ ਮੁਕੱਦਮੇ ਦਰਜ ਆ, ਮੱਝਾਂ ਚੋਰੀ ਦੇ ਵੀ ਦਰਜ ਹੈਗੇ ਨੇ ਅਤੇ ਜਿਹੜਾ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਬੰਦਾ ਫੜਿਆ ਗਿਆ ਉਹ ਪਹਿਲਾਂ ਵੀ ਅਰੈਸਟ ਹੋ ਚੁੱਕਿਆ, ਮੁਜ਼ੱਫਰਨਗਰ ਵੀ ਦੱਸ ਰਿਹਾ ਸੀਗਾ, ਮੁਜ਼ੱਫਰਨਗਰ ਮੈਨੂੰ ਫੜਿਆ ਗਿਆ। ਬਠਿੰਡਾ ਵਿੱਚ ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਿਲਾਂ ਨੂੰ ਸੁਣ ਕੇ ਮੌਕੇ ਤੇ ਹੀ ਉਹਨਾਂ ਦਾ ਹੱਲ ਕੀਤਾ। ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ, ਉੱਥੇ ਹੀ ਸਵਰਨ ਸਲਾਰੀਆ ਵੱਲੋਂ ਮਨਪ੍ਰੀਤ ਸਿੰਘ ਬਾਦਲ ਅਤੇ ਨਵਜੋਤ ਸਿੰਘ ਸਿੱਧੂ ਨੂੰ ਮਾਨਹਾਨੀ ਦਾ ਨੋਟਿਸ ਦਾਇਰ ਕਰਨ ਵਾਲੇ ਮਾਮਲੇ ਤੇ ਬੋਲਦਿਆਂ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਤਾਂ ਪਹਿਲਾਂ ਹੀ ਮਾਨਯੋਗ ਅਦਾਲਤ ਵਿੱਚ ਚੱਲ ਰਿਹਾ ਅਤੇ ਖੁਦ ਉਸ ਮਹਿਲਾ ਨੇ ਮੀਡੀਆ ਦੇ ਸਾਹਮਣੇ ਆ ਕੇ ਕਿਹਾ ਕਿ ਜੇਕਰ ਇਸ ਮਾਮਲੇ ਵਿੱਚ ਕੋਈ ਸੱਚਾਈ ਹੈ ਤਾਂ ਉਹ ਕਾਨੂੰਨੀ ਕਾਰਵਾਈ ਕਰ ਸਕਦੇ ਨੇ। ਸਾਹਿਬ ਜੇ ਕੋਈ ਉਹਨਾਂ ਦਾ ਮਾਨਹਾਨੀ ਹੋਈ ਹੈ ਤੇ ਕੋਰਟ ਕਚਹਿਰੀਆਂ ਹੈਗੀਆਂ ਤਾਂ ਉੱਥੇ ਉਹ ਕਰ ਸਕਦੇ ਆ। ਉਹਨਾਂ ਨੂੰ ਸ਼ਰਤ ਹੈ ਵੀ ਜੇ ਪਹਿਲਾਂ ਮਾਫੀ ਮੰਗ ਲੈਣ ਜਿਆਦਾ ਨਹੀਂ ਫਿਰ ਅਸੀਂ ਉਹਨਾਂ ਦੇ ਨਹੀਂ ਸਭ ਕੋਈ ਮਾਫੀ ਨਹੀਂ ਹੈ। ਔਰ ਇਹ ਔਰ ਮੈਂ ਉਹਨਾਂ ਦਾ ਕੀ ਮਾਨਹਾਨੀ ਕੀ ਹੋ ਗਈ, ਕਿਉਂਕਿ ਇਹ ਤਾਂ ਉਹਨਾਂ ਦਾ ਮਸਲਾ ਹਾਈ ਕੋਰਟ 'ਚ ਚੱਲ ਰਿਹਾ ਔਰ ਜਿਸ ਔਰਤ ਨੇ ਉਹ ਸ਼ਿਕਾਇਤ ਕੀਤੀ ਹੈ ਉਹ ਖੁਦ ਪ੍ਰੈਸ ਦੇ ਸਾਹਮਣੇ ਆਈ ਹੈ। ਮਾਨਹਾਨੀ ਤਾਂ ਹੋਵੇ ਜੇ ਕੋਈ ਮੈਂ ਨਵੀਂ ਗੱਲ ਕਹਿਤੀ ਹੋਵੇ, ਜਿਹੜਾ ਮਸਲਾ ਆਲਰੇਡੀ ਉਹਨਾਂ ਦਾ ਚੱਲ ਰਿਹਾ ਤੇ ਜੇ ਉਹਨੂੰ ਦੁਹਰਾਉਂਦੇ ਹੈ। ਔਰ ਇੱਕ ਪਤਾ ਨਹੀਂ ਜੇ ਤੁਸੀਂ ਕਾਨੂੰਨ ਪੜ੍ਹਿਆ ਹੋਵੇ ਖਾਸ ਕਰਕੇ ਡੈਫੀਮੇਸ਼ਨ ਦਾ, ਤੇ ਜੇ ਉਹਦੇ 'ਚ ਕੋਈ ਸੱਚਾਈ ਹੋਵੇ ਤਾਂ ਟਰੂਥ ਜਿਹੜੀ ਹੈ ਉਹ ਡਿਫੈਂਸ ਹੁੰਦੀ ਹੈ ਡੈਫੀਮੇਸ਼ਨ ਦੀ। ਸਰ ਮੈਂ ਇੱਕ ਦੋ ਗੱਲਾਂ ਤਾਂ ਜ਼ਰੂਰ ਕਹਿਣੀਆਂ ਚਾਹੁੰਦਾ ਕਿ ਪਹਿਲਾਂ ਤਾਂ ਤੁਸੀਂ ਇਹ ਦੇਖੋ ਕਿ ਅਕਾਲੀ ਦਲ ਦੇ ਜਿਹੜੇ ਧਰਨੇ ਹੋਏ 200-250 ਤੋਂ ਵੱਧ ਕਿਸੇ ਧਰਨੇ 'ਚ ਬੰਦਾ ਹੈ ਨਹੀਂ ਸੀ। ਜਨਤਾ ਜਿਹੜੀ ਹੈ ਇਹਨਾਂ ਗੱਲਾਂ 'ਤੇ ਨਾ ਖੁਸ਼ ਹੁੰਦੀ ਹੈ। ਲੋਕਾਂ ਨੇ ਆਵਾਜਾਵੀ ਕਰਨੀ ਹੈ, ਲੋਕਾਂ ਦੇ ਆਪਣੇ ਜਿਹੜੇ ਕੋਈ ਕਾਰੋਬਾਰ ਦੇ ਕੰਮ ਹੁੰਦੇ ਹੈ, ਪੰਜਾਬ ਦੀ ਇਕੋਨਮੀ ਨੂੰ ਜਿਹੜੀ ਰੁਕਾਵਟ ਪੈਂਦੀ ਹੈ, ਤਾਂ ਲੋਕ ਜਿਹੜੇ ਆ ਇਸ ਗੱਲ 'ਤੇ ਨਾ ਖੁਸ਼ ਹੈ। ਔਰ ਵੈਸੇ ਵੀ ਹਾਈਕੋਰਟ ਨੇ ਤਾਂ ਬੜਾ ਸਖ਼ਤ ਨੋਟਿਸ ਲਿਆ ਔਰ ਹਾਈਕੋਰਟ ਦੇ ਕਹਿਣ 'ਤੇ ਪਰਚੇ ਵਗੈਰਾ ਵੀ ਦਰਜ ਹੋਏ ਹੈ। ਔਰ ਇਹ ਜਿਹੜਾ ਮੁਲਕ ਹੈ ਇਹ ਕਿਸੇ ਕਾਨੂੰਨ ਦੇ ਤਹਿਤ ਚੱਲਦਾ ਹੈ, ਕਿ ਇਹ ਨਹੀਂ ਕਿ ਜਿਸ ਦਾ ਦਿਲ ਕਰੇ ਛੋਟੀ ਵੱਡੀ ਗੱਲ 'ਤੇ ਬਹਿ ਕੇ ਆਪਦਾ ਧਰਨਾ ਔਰ ਸੜਕ ਰੋਕ ਲਏ। ਜੇ ਅਕਾਲੀ ਦਲ ਦੀ ਗੱਲ 'ਚ ਕੋਈ ਵਜਨ ਹੁੰਦਾ ਤਾਂ ਅਕਾਲੀ ਦਲ ਨੂੰ 15 ਸੀਟਾਂ ਪੰਜਾਬ ਦੀ ਜਨਤਾ ਨੇ ਨਹੀਂ ਦੇਣੀਆਂ ਸੀ। ਔਰ ਜੋ ਕੋਈ ਕਾਨੂੰਨ ਇਸ ਮੁਲਕ ਦਾ ਤੋੜਦਾ ਕਾਨੂੰਨ ਉਹਨੂੰ ਆਪਣੇ ਸ਼ਿਕੰਜੇ 'ਚ ਲੈ ਲੈਂਦਾ। ਸਰ ਇਹ ਕਾਨੂੰਨ ਦਾ ਰਾਜ ਹੈ, ਕੋਈ ਬੰਦੇ ਦਾ ਰਾਜ ਤਾਂ ਹੈ ਨਹੀਂ ਕਿ ਉਹਦੀ ਗ੍ਰਿਫਤਾਰੀ ਹੋਏਗੀ ਕਿ ਨਹੀਂ। ਕੋਰਟ ਹੈ, ਕਚਹਿਰੀ ਹੈ, ਫੈਸਲਾ ਕਰ ਦੇਣਗੇ ਔਰ ਜੋ ਉਹਨਾਂ ਦੀ ਸਜ਼ਾ ਬਣਦੀ ਉਹਨਾਂ ਨੂੰ ਮਿਲ ਜਾਏਗੀ। ਫਿਲਮ ਪਦਮਾਵਤੀ ਲੈ ਕੇ ਬੜਾ ਵਿਵਾਦ ਹੈ ਜੀ ਪੰਜਾਬ ਦੇ ਸਭ ਇਹਦਾ ਮੈਨੂੰ ਫਿਲਮਾਂ ਮਾਰੇ, ਮੈਂ ਅੱਜ ਤੱਕ ਕਿਤੇ ਕੋਈ ਫਿਲਮ ਨਹੀਂ ਦੇਖੀ। ਮੈਨੂੰ ਲੱਗਦਾ ਅੱਜ ਮੈਂ ਅਖਬਾਰਾਂ 'ਚ ਪੜਿਆ ਕਿ ਸੀਐਮ ਸਾਹਿਬ ਕਹਿ ਰਹੇ ਕਿ ਪੰਜਾਬ ਦੋਵੇਂ ਭੈਣਾਂ ਦੇ ਪਿਤਾ ਦੀ ਵੀ ਮੌਤ ਹੋ ਚੁੱਕੀ ਹੈ। ਇਹ ਦੋਵੇਂ ਭੈਣਾਂ ਇਸੇ ਰਾਹ ਤੇ ਬਣੇ ਮੰਦਿਰ ਵਿੱਚ ਮੱਥਾ ਟੇਕਣ ਆਈਆਂ ਸੀ ਕਿ ਇੱਕਦਮ ਓਵਰਲੋਡ ਟਰੱਕ ਨੇ ਮੰਦਿਰ ਦੀ ਦੀਵਾਰ ਤੋੜ ਕੇ ਕੁੜੀਆਂ ਨੂੰ ਕੁਚਲ ਦਿੱਤਾ। ਦੱਸੋ ਵੀ ਜਿਹੜਾ ਐਕਸੀਡੈਂਟ ਹੋਇਆ ਇਹ ਕਿਸ ਤਰ੍ਹਾਂ ਹੋਇਆ ਔਰ ਕਿਹਦੀ ਡੈਥ ਹੋਈ ਇਹਦੇ 'ਚ ਔਰ ਕੀ ਹੁੰਦਾ ਇਸੇ ਰੋਡ ਦੇ ਉੱਤੇ? ਦੋ ਕੁੜੀਆਂ ਮਰ ਗਈਆਂ ਜੀ ਇੱਥੇ ਡਿਕਾਲੇ ਦੀਆਂ। ਓਵਰਲੋਡ ਗੱਡੀਆਂ ਚੱਲਦੀਆਂ ਜੀ ਇੱਧਰ ਨੂੰ, ਓਵਰਲੋਡ ਗੱਡੀਆਂ ਇੱਧਰ ਬੰਦ ਹੋਣੀਆਂ ਚਾਹੀਦੀਆਂ। ਓਵਰਲੋਡ ਕਰਕੇ ਇੱਥੇ ਇਹਦੇ ਬ੍ਰੇਕ ਨਹੀਂ ਲੱਗੀ, ਇਹਨੂੰ ਪਤਾ ਲੱਗਿਆ ਵੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਓਵਰਲੋਡ ਗੱਡੀਆਂ ਬੰਦ ਹੋਣੀਆਂ ਚਾਹੀਦੀਆਂ ਜੀ। ਬਾਬਾ ਜੀ ਕੀ ਹੋਇਆ ਸਾਰਾ ਹਾਦਸਾ? ਹਾਦਸਾ ਤਾਂ ਇੱਥੇ ਕੁੜੀ ਅੱਗਾਂ ਹੀ ਮੱਥਾ ਟੇਕਣ ਆਉਂਦੀਆਂ,
ਝਾੜੂ ਗਾੜੂ ਮਾਰਦੀਆਂ ਝਾੜੂ ਮਾਰ ਰਹੀਆਂ ਸੀ ਕੁੜੀਆਂ ਇੱਥੇ ਹੁਣ ਅੱਗੇ ਟਰੱਕ ਅਚਾਨਕ ਆਈ ਤੇ ਪਤਾ ਨਹੀਂ ਲੱਗਿਆ ਬ੍ਰੇਕ ਨਹੀਂ ਲੱਗੀ ਤੇ ਨਾ ਪੈਰ ਲੱਗੇ ਤੇ ਜਾਂਦਿਆਂ ਦਾ ਇੱਕ ਨਜ਼ਰ ਅੱਜ ਦੀਆਂ ਅਹਿਮ ਸੁਰਖੀਆਂ ਤੇ ਬਾਲੀਵੁੱਡ ਅਦਾਕਾਰਾ ਜ਼ਾਇਰਾ ਵਸੀਮ ਨਾਲ ਫਲਾਈਟ ਵਿੱਚ ਛੇੜਛਾੜ ਦੇ ਮਾਮਲੇ ਵਿੱਚ ਸਰਕਾਰ ਨੇ ਏਅਰਲਾਈਨਸ ਕੰਪਨੀ ਤੋਂ ਮੰਗੀ ਰਿਪੋਰਟ ਜ਼ਾਇਰਾ ਨੇ ਰੋਂਦੇ ਹੋਏ ਸੁਣਾਈ ਆਪਣੀ ਆਪ ਬੀਤੀ ਪਤੰਗ ਲੈਣ ਗਏ ਬੱਚੇ ਨੂੰ ਸਮਝਿਆ ਚੋਰ ਪੁਲਿਸ ਨੇ 13 ਸਾਲ ਦੇ ਬੱਚੇ ਤੇ ਢਾਇਆ ਤਸ਼ੱਦਦ ਬੱਚੇ ਨੂੰ ਚੋਰੀ ਦੇ ਕੇਸਾਂ ਵਿੱਚ ਮਨਾਉਣ ਲਈ ਪੁਲਿਸ ਨੇ ਬੱਚੇ ਦੇ ਗੁਪਤ ਅੰਗਾਂ 'ਚ ਪਾਇਆ ਪੈਟਰੋਲ ਪੁਲਿਸ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਗੁਰੂਗ੍ਰਾਮ ਦੇ ਫੋਰਟਿਸ ਹਸਪਤਾਲ ਦੇ ਸਵਾਸਥ ਵਿਭਾਗ ਨੇ ਕਰਵਾਇਆ ਮਾਮਲਾ ਦਰਜ ਫੋਰਟਿਸ ਹਸਪਤਾਲ ਦੇ ਲੀਜ਼ ਰੱਦ ਕਰਨ ਦੇ ਦਿੱਤੇ ਗਏ ਹੁਕਮ ਫਿਲਹਾਲ ਬੁਲੇਟਿਨ ਵਿੱਚ ਇੰਨਾ ਹੀ ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ ਅਦੋਂ ਤੱਕ ਲਈ ਮੈਨੂੰ ਰਚਨਾ ਸ਼ਰਮਾ ਨੂੰ ਦਿਓ ਇਜਾਜ਼ਤ ਧੰਨਵਾਦ